ਵਿੱਤ ਨੇ ਕਿਸਾਨਾਂ ਲਈ 5000 ਕਰੋੜ ਰੁਪਏ ਦੀ ਖਾਦ ਸਬਸਿਡੀ ਦੀ ਕੀਤੀ ਘੋਸ਼ਣਾ ਰੋਜ਼ਗਾਰ ਪੈਦਾ ਕਰਨ ਲਈ ਨਵੀਂ ਸਕੀਮ ਦੀ ਵੀ ਕੀਤੀ ਘੋਸ਼ਣਾ ਆਖਿਆ ਅਰਥ ਵਿਵਸਥਾ ਹੋਆ ਕਰਨ ਦੀ ਬਾਤ ਕੈਬਨਿਟ ਸੈਕਟਰੀ ਨੇ ਕੋਵਿਡ 19 ਬਾਰੇ ਜਨ ਸਚੇਤ ਤੇ ਪਰਤੇ ਦਾ ਲੈਤਾ ਜਾਇਜ਼ਾ ਮੈਡੀਕਲ ਢਾਂਚਾ ਵਧਾ ਰਹੇ ਛੇ ਜਨ ਮੁਸ਼ਕਿਲ ਸਰਕਾਰ ਦੇ ਜਤੀ ਦੀ ਕੀਤੀ ਸਰਾਹਨਾ ਜਲ ਸੰਰਕਸ਼ਣ ਤੇ ਜਲ ਪ੍ਰਬੰਧਨ ਲਈ ਸ੍ਰੀ ਮਾਤਾ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਦੀ ਹਾਸਿਲ ਹੋਆ ਪਹਿਲਾ ਇਨਾਮ ਤੇ ਸਲਾਹਕਾਰ ਬਸੀਰ ਖਾਨ ਹੋਰੇ ਜੰਮੂ ਸ਼੍ਰੀਨਗਰ ਜ਼ਿਲ੍ਹਾ ਲਿਸ਼ਟ ਕਾਂਗਰਸ ਸਿਆਲਕ ਦੌਰਾਨ ਹਾਲਾਤ ਨੇ ਕੀਤੇ ਗਏ ਪ੍ਰਬੰਧ ਦਾ ਲੈਣਾ ਚਾਹੀਦਾ ਨਮਸਕਾਰ ਡੋਰੀ ਖਬਰ ਦੇ ਬੁਲੇਟਿਨ ਚ ਤੁਹਾਡਾ ਸਵਾਗਤ ਹੈ ਮੈਂ ਰਾਜਨ ਪੜਿਆਲ ਤੇ ਪੇਸ਼ ਨੇ ਖਬਰਾਂ ਵਿਸਥਾਰ ਕਰਨਾ ਹੈ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਹੋਰੇ ਅੱਜ ਆਖੇ ਦੇ ਭਾਰਤ ਅਰਥ ਵਿਵਸਥਾ ਲੰਬੇ ਲਾਕਡਾਊਨ ਪ੍ਰਾਂਤ ਤੇਜ਼ੀ ਕਨੇ ਬਾਲਵਾ ਕਰਦੀ ਹੈ ਵਿਕਾਸ ਕੀ ਬੜਾਵਾ ਦੇਣ ਵਾਲੇ ਹੋਰ ਤੌਰ ਤਰੀਕੇ ਦੀ ਘੋਸ਼ਣਾ ਲਈ ਪੱਤਰਕਾਰਾਂ ਲਈ ਲਾਈ ਗਈ ਬੈਠਕਾਂ ਦੀ ਸੰਬੋਧਨ ਕਰਦੇ ਹੋਏ ਉਹਨੇ ਆਖਿਆ ਜੇ ਲੋਕੀ ਆਰਥਿਕ ਗਤੀਵਿਧੀਆਂ ਅਰਥ ਵਿਵਸਥਾ ਦੀ ਬਾਲੀ ਦਾ ਇਸ਼ਾਰਾ ਦਿਆ ਕਰਦੀਆਂ ਮੰਤਰੀ ਨੇ ਦੱਸਿਆ ਜੀ PMI ਇੰਡੈਕਸ ਚ ਵਾਧਾ ਉਰਜਾ ਦੀ ਖਪਤ ਚ ਵਾਧਾ GST ਦੀ ਵਸੂਲੀ ਬੈਂਕ ਦੇ ਦੁਆਰ ਤੇ FPI ਨਿਵੇਸ਼ ਦੱਸਦੇ ਨੇ ਜੀ ਭਾਰਤ ਦੀ ਅਰਥ ਵਿਵਸਥਾ ਬਿਹਤਰ ਕੰਮ ਪੈਦਾ ਕਰਦੀ ਹੈ ਉਹਨੇ ਆਖਿਆ ਕਿ ਮਾਰਕੀਟ ਕੈਪੀਟਲਾਈਜੇਸ਼ਨ ਤੇ ਵਿਦੇਸ਼ੀ ਮੁਦਰਾ ਭੰਡਾਰ ਬੜੀ ਉੱਚੀ ਸਤ੍ਹਾ ਪਰ ਜਿਹੜਾ ਇੱਕ ਸਕਾਰਾਤਮਕ ਸੰਕੇਤ ਹੈ ਆਤਮ ਨਿਰਭਰ ਭਾਰਤ ਅਭਿਆਨ ਤਹਿਤ ਹਾਸਿਲ ਉਪਲਬਧੀ ਦਾ ਜ਼ਿਕਰ ਕਰਦੇ ਹੋਏ ਉਹਨੇ ਦੱਸਿਆ ਜੇ 28 ਰਾਜ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਇਸ ਬਾਰੇ ਦੀ 1 ਸਤੰਬਰ ਤੋਂ ਰਾਸ਼ਟਰੀ ਰਾਸ਼ਨ ਕਾਰਡ ਪ੍ਰੋਵੈਬਿਲਟੀ ਦੇ ਦਾਇਰੇ ਚ ਆਇਆ ਗਿਆ ਇਹਦੇ ਕਰਕੇ ਤਕਰੀਬਨ 69 ਕਰੋੜ ਲਾਭਾਰਥੀ ਵੀ ਫਾਇਦਾ ਹਾਸਲ ਹੋਇਆ ਕਰਦੇ ਜਿਹੜੇ ਮੁਨਾਸਿਬ ਨਿਰਕ ਪਾਇਆ ਲਈ ਕਿਸੇ ਵੀ ਦੁਕਾਨ ਉੱਪਰ ਰਾਸ਼ਨ ਹਾਸਲ ਕਰ ਸਕਦੇ ਨੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਹੋਰੇ ਅੱਜ ਅਰਥ ਵਿਵਸਥਾ ਦੀ ਬੜਾਵਾ ਦੇਣ ਕੀਤੇ ਕਿਸਾਨਾਂ ਵਾਸਤੇ 5000 ਕਰੋੜ ਰੁਪਏ ਦੀ ਖਾਦ ਸਬਸਿਡੀ ਦੀ ਘੋਸ਼ਣਾ ਕੀਤੀ ਉਹਨੇ ਆਖਿਆ ਜੇ ਆਉਂਦੀ ਫਸਲ ਦੀ ਧਿਆਨ ਚ ਰੱਖਦੇ ਹੋਏ ਕਿਸਾਨਾਂ ਕੀਤਾ ਖਾਦ ਦੀ ਉਪਲਬਧਤਾ ਯਕੀਨੀ ਬਣਾਉਣਾ ਤੇ ਹੋਵੇਗੀ ਸਮੇਂ ਸਿਰ ਖਾਦ ਮੁਹੱਈਆ ਕਰਵਾਉਣੇ ਕਰੀਬ 5000 ਕਰੋੜ ਦਿੱਤੇ ਜਾ ਕਰਦੇ ਨੇ ਉਹਨੇ ਦੱਸਿਆ ਜੀ ਇਹਦੇ ਇਲਾਵਾ ਚਾਲੂ ਮਾਲੀ ਬਜਟ ਦੌਰਾਨ ਪ੍ਰਧਾਨ ਮੰਤਰੀ ਗਰੀਬ ਕਲਿਆਣ ਰੋਜ਼ਗਾਰ ਯੋਜਨਾ ਤਹਿਤ 10000 ਕਰੋੜ ਹੋਵੇਗੀ ਹੋਰ ਰਕਮ ਮੁਹੱਈਆ ਕਰਵਾਈ ਦਿੱਤੀ ਜਾਵੇ ਉਹਨੇ ਆਖਿਆ ਜੀ ਇਹਦੇ ਕੰਨੇ ਗ੍ਰਾਮੀਣ ਅਰਥ ਵਿਵਸਥਾ ਦੇ ਵਿਕਾਸ ਦੀ ਰਫ਼ਤਾਰ ਤੇਜ਼ ਹੋਊਗੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਹੋਰੇ ਅੱਜ ਕਿਸ ਸੰਸਥਾ ਨੇ ਕੀ ਸਬਸਿਡੀ ਦੀ ਹੈ ਰੋਜ਼ਗਾਰ ਪੈਦਾ ਕਰਨ ਦੀ ਨਵੀਂ ਸਕੀਮ ਦੀ ਘੋਸ਼ਣਾ ਕੀਤੀ ਸਬਸਿਡੀ ਦੇ ਦਾਇਰੇ ਚ ਤਾਂ ਉਮਰੇ ਲਈ ਮੁਲਾਜ਼ਮੀ ਤੇ ਰੋਜ਼ਗਾਰ ਦੇਣੇ ਹਾਲੇ ਦੇ ਯੋਗਦਾਨ ਕਰਨ ਤਿਆਰ ਰਿਟਾਇਰਮੈਂਟ ਫੰਡ ਦੀ ਆਨੇ ਜਾਗ ਉਹਨੇ ਆਖਿਆ ਕਿ ਮੁਲਾਜ਼ਮ ਦਾ ਯੋਗਦਾਨ ਤਨਖਾਹ ਦਾ 12% ਤੇ ਰੋਜ਼ਗਾਰ ਦੇਣੇ ਵਾਲਾ ਦਾ ਯੋਗਦਾਨ 12% ਯਾਨੀ ਕੁੱਲ 24% ਦੀ ਦਮ ਭਰੇ ਲਈ ਸੰਸਥਾ ਨੇ ਕੀ ਦਿੱਤਾ ਜਾਗ ਆਤਮ ਨਿਰਭਰ ਭਾਰਤ ਰੋਜ਼ਗਾਰ ਯੋਜਨਾ ਤਹਿਤ ਹਰ ਕਰਮਚਾਰੀ ਪ੍ਰੋਵੀਡੈਂਟ ਫੰਡ ਆਰਗੇਨਾਈਜੇਸ਼ਨ ਰਜਿਸਟਰਡ ਸੰਸਥਾ ਨਵੇਂ ਕਰਮਚਾਰੀ ਲੈਣੇ ਆਵੇਗੀ ਇਸ ਸਬਸਿਡੀ ਹਾਸਲ ਹੋਊਗੀ ਇਹ ਸਕੀਮ EPFO ਦੇ ਰਜਿਸਟਰਡ ਸੰਸਥਾ ਨੇ ਜੋ ਮਹੀਨੇ ਦੇ 15000 ਕੋਲਾ ਘੱਟ ਉਜਰਤ ਲੈਣੇ ਵਾਲੇ ਕਿਸੇ ਵੀ ਕਰਮਚਾਰੀ ਕੋਲ ਲਾਗੂ ਹੋਊਗਾ ਤੇ ਅਗਲੇ ਬਰੇ 3 ਜੂਨ ਤੋਂ ਜਾਰੀ ਰਹੇਗਾ creation of new employment opportunities so that the recovery phase benefits from it. What does this mean? It means that every EPFO registered establishment, those registered establishment, if they take new employees who never were covered by EPFO earlier, if they take them on, or if they bring in employees who had lost their jobs between 1st March 2020 and 30th September 2020, even they will be counted as new employees, although they may have an EPFO number earlier. Both will benefit from this. ਕੇਂਦਰ ਸਰਕਾਰ ਨੇ ਅਮਰਜਨ ਸੀਕਰੇਟ ਲਿਕੁਇਡਿਟੀ ਗਰੰਟੀ ਸਕੀਮ ਦੀ ਅਗਲੇ ਬਰੇ ਤੇ 31 ਮਾਰਚ ਤੋੜੀ ਬਣਾਉਣ ਦੀ ਘੋਸ਼ਣਾ ਕਰ ਦਿੱਤੀ ਹੈ ਇਹਦੇ ਕੰਨੇ ਮੁਲਕਾਂ ਚ ਲੱਖਾਂ ਵੱਡੇ ਲੋਕੀ ਦੇ ਦਰਮਿਆਨਾ ਦਰਜੇ ਦੇ ਉਦਯੋਗੀ ਦੀ ਫਾਇਦਾ ਹਾਸਲ ਹੋਊਗਾ ਇਹ ਸਕੀਮ ਉਮਾ ਇਸ ਬਰੇ ਦੇ 3 ਅਕਤੂਬਰ ਦੀ ਖਤਮ ਹੋਈ ਜਾਣੀ ਹੈ ਪਰ ਫੀ ਇਸੀ 1 ਮਹੀਨੇ ਲਈ ਯਾਨੀ 3 ਨਵੰਬਰ ਤੋੜੀ ਵਧਾਈ ਗਈ ਪਰ ਹੁਣ ਇਸੀ ਅਗਲੇ ਬਰੇ ਦੇ 31 ਮਾਰਚ ਤੋੜੀ ਵਧਾਈ ਦਿੱਤਾ ਗਿਆ ਹੈ ਇੱਕ ਪੱਤਰਕਾਰ ਸੰਮੇਲਨ ਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਖਿਆ ਕਿ 61 ਲੱਖ ਕਰਜ਼ਦਾਰਾਂ ਲਈ 2,05,000 ਕਰੋੜ ਰੁਪਏ ਮਨਜ਼ੂਰ ਕੀਤੇ ਗਏ ਇਹਦੇ ਚ 1,55,000 ਕਰੋੜ ਰੁਪਏ ਤਕਸੀਮੇ ਕੀਤੇ ਜਾ ਚੁੱਕੇ ਨੇ ਇਸ ਸਕੀਮ ਲਈ ਯੋਗੇ ਕਰਜ਼ਦਾਰਾਂ ਚ ਲੋਕੀ ਦੇ ਦਰਮਿਆਨਾ ਕਾਰੋਬਾਰੀ ਯੂਨਿਟ ਕਾਰੋਬਾਰੀ ਇਦਾਰੇ ਕਾਰੋਬਾਰੀ ਲਈ ਲੈਂਦੇ ਕੇ ਲੈਂਦੇ ਦੇ ਦੌਰ ਤੇ ਮੁੱਦੇ ਦੌਰ ਸ਼ਾਮਿਲ ਹੈ ਯੂ ਆਰ ਵਾਚਿੰਗ ਮਾਰਕੀਟਸ ਆਰ ਐਟ ਰਿਕਾਰਡ ਹਾਈ
record market capitalization is happening. Net investments, FPIs is positive, and the reserves like never before of foreign exchange is at $560 billion. ਪ੍ਰਧਾਨਮੰਤਰੀ ਨਰਿੰਦਰ ਮੋਦੀ ਅੱਜ ਵੀਅਤਨਾਮ ਦੇ ਪ੍ਰਧਾਨ ਮੰਤਰੀ ਗਵੇਨ ਯੂਏਨ ਫੁਕਨ ਦੇ ਕੰਨੇ ਇਸ ਦਾਰਮੀ ਏਸ਼ੀਅਨ ਭਾਰਤ ਸੰਮੇਲਨ ਦੀ ਸਟਾਰਟ ਕੀਤੀ। ਇਸ ਸੰਮੇਲਨ ਚ 10 ਏਸ਼ੀਅਨ ਸੰਘ ਦੇਸ਼ ਹਿੱਸਾ ਲੈ ਕਰਦੇ ਹਨ। ਇਸ ਮੌਕੇ ਤੇ ਬੋਲਦੇ ਹੋਏ ਪ੍ਰਧਾਨ ਮੰਤਰੀ ਹੋਰੇ ਆਖਿਆ ਕਿ ਭਾਰਤ ਏਸ਼ੀਅਨ ਸਾਮਿਕ ਸਾਂਝਦਾਰੀ ਇਤਿਹਾਸਿਕ ਭੂਗੋਲਿਕ ਤੇ ਸਾਂਸਕ੍ਰਿਤਿਕ ਵਿਰਾਸਤ ਉੱਪਰ ਆਧਾਰਿਤ ਹੈ। ਉਹਨੇ ਆਖਿਆ ਕਿ ਏਸ਼ੀਅਨ ਸਾੜੀ ਐਕਟ ਈਸਟ ਪਾਲਿਸੀ ਦਾ ਸਤੰਭ ਹੈ। ਉਹਨੇ ਆਖਿਆ ਕਿ ਭਾਰਤ ਦੀ ਇੰਡੀਆ ਪੈਸੀਫਿਕ ਓਸ਼ੀਅਨ ਇਨੀਸ਼ੀਏਟਿਵ ਤੇ ਏਸ਼ੀਅਨ ਆਊਟਲੁੱਕ ਔਨ ਇੰਡੋ ਪੈਸੀਫਿਕ ਵਿਚਕਾਰ ਵੱਡੀਆਂ ਸਮਾਨਤਾ ਨਾਲ ਕੈਬਨਿਟ ਸੈਕਟਰੀ ਰਾਜੀਵ ਗੌਬਾ ਔਰ ਕੱਲ ਉੱਚੀ ਸਤਾ ਦੀ ਮੀਟਿੰਗਾਂ ਚ ਤਿਆਰੀ ਦੇ ਮੌਸਮ ਦੇ ਚਲਦੇ ਕੋਵਿਡ-19 ਮਹਾਮਾਰੀ ਕਰੀ ਆਮ ਲੋਕਾਂ ਦੀ ਸਿਹਤ ਬਾਰੇ ਪ੍ਰਕਿਰਿਆ ਦੀ ਜਾਣਕਾਰੀ ਦਿੱਤੀ। ਉਹਨਾਂ ਸਾਰੇ ਰਿਆਸਤ ਦੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਕੋਰੋਨਾ ਮਰੀਜ਼ਾਂ ਦਾ ਪ੍ਰੀਖਿਆ ਤੇ ਉਹਨਾਂ ਦੀ ਹਸਪਤਾਲ ਚ ਦਾਖਲ ਕਰਨ ਦੀ ਪ੍ਰਕਿਰਿਆ ਦੀ ਪੂਰੇ ਸਮਰਪਣ ਕਰਨੇ ਦੀ ਆਖਿਆ। ਉਹਨੇ ਆਖਿਆ ਕਿ ਕੰਟੇਨਮੈਂਟ ਤੇ ਰੈੱਡ ਜ਼ੋਨ ਚ ਮਰੀਜ਼ਾਂ ਉੱਪਰ ਨਜ਼ਰ ਰੱਖ ਰਹੇ ਤੇ ਕੰਮੇ ਕੀ ਚੁਸਤ ਦਰੁਸਤ ਢੰਗ ਨਾਲ ਕੀਤੇ ਜਾਣ ਲੋੜ ਹੈ ਤਾਂ ਜੋ ਮ੍ਰਿਤਿਉ ਦਰ 1% ਤੋਂ ਵੱਧ ਐਟ ਰਵੇ। ਕੈਬਨਿਟ ਸਚਿਵ ਨੇ ਜੰਮੂ ਕਸ਼ਮੀਰ ਸਰਕਾਰ ਦੇ ਪ੍ਰਯਾਸਾਂ ਦੀ ਚਿਕਿਤਸਾ ਤੇ ਬੁਨਿਆਦੀ ਢਾਂਚੇ ਚ ਸੁਧਾਰ ਆਣੇ ਜਿਹਦੇ ਚ ਆਈਸੋਲੇਸ਼ਨ ਬੈੱਡ ਤੇ ਆਕਸੀਜਨ ਦੀ ਰਿਪੋਰਟ, ICU ਬੈੱਡ, ਵੈਂਟੀਲੇਟਰਸ ਤੇ ਆਕਸੀਜਨ ਦੀ ਪੈਦਾਵਾਰ ਤੇ ਸਪਲਾਈ ਸਮਰੱਥ ਵਧਾਰੇ ਲਈ ਵੀ ਸਰਾਹਨਾ ਕੀਤੀ ਹੈ। ਭਾਰਤ ਚ ਕੋਰੋਨਾ ਵਾਇਰਸ ਦੇ 47,205 ਨਵੇਂ ਮਰੀਜ਼ ਇੱਕ ਦਿਨ ਚ ਆਏ ਨੇ, ਜਿਹਦੇ ਨਾਲ ਕੁੱਲ ਮਾਮਲੇ 86,83,916 ਹੋਏ ਗਏ ਨੇ। ਉਹਦੇ ਚ 80,66,501 ਲੋਕ ਠੀਕ ਵੀ ਹੋਏ ਗਏ ਨੇ। ਇਹਦੇ ਕਰਕੇ ਠੀਕ ਹੋਣ ਵਾਲਿਆਂ ਦੀ ਸ਼ਰ੍ਹਾ 92.89 ਹੋ ਗਈ ਹੈ। ਮਹਾਮਾਰੀ ਕਾਰੀ ਇੱਕ ਦਿਨ ਚ 550 ਮੌਤਾਂ ਹੋਈਆਂ ਨੇ, ਜਿਹਦੀ ਗੱਲ ਆਈ ਹੈ ਮਰਨ ਵਾਲਿਆਂ ਦੀ ਗਿਣਤੀ 1,28,121 ਪੁੱਜ ਗਈ ਹੈ। ਦੇਸ਼ ਵਿਚ ਇਸ ਵੇਲੇ ਕੋਰੋਨਾ ਵਾਇਰਸ ਦੇ 4,99,294 ਸਕ੍ਰਿਯ ਮਾਮਲੇ ਨੇ। ਦੋਹਾਂ ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਚ ਪਿਛਲੇ 24 ਘੰਟੇ ਦੌਰਾਨ 617 ਨਵੇਂ ਕੋਰੋਨਾ ਵਾਇਰਸ ਦੇ ਮਾਮਲੇ ਦਰਜ ਹੋਏ। ਇਹਦੇ ਚ 226 ਜੰਮੂ ਪ੍ਰਾਂਤਾਂ ਦੇ ਨੇ ਤੇ 391 ਕਸ਼ਮੀਰ ਪ੍ਰਾਂਤਾਂ ਤੋਂ ਮਨ। ਇਹਦੇ ਗਿਰ ਲਈ ਕੁੱਲ ਮਾਮਲੇ ਚ 1,09,068 ਹੋਏ ਗਏ ਨੇ। ਇਹਦੇ ਚ 5,578 ਸਕ੍ਰਿਯ ਮਾਮਲੇ ਨੇ, ਜਿਹਦੇ ਚ 93,824 ਲੋਕ ਠੀਕ ਵੀ ਹੋਏ ਗਏ ਨੇ। ਪ੍ਰਦੇਸ਼ ਚ ਪਿਛਲੇ 24 ਘੰਟੇ ਦੌਰਾਨ ਇਸ ਮਹਾਮਾਰੀ ਕਰੀ 8 ਮਰੀਜ਼ਾਂ ਦੀ ਮੌਤ ਹੋਈ ਗਈ ਹੈ, ਜਿਹਦੇ ਗਿਰ ਲਈ ਅਜੇ ਤੋੜੀ 1,566 ਮਰੀਜ਼ ਦੀਆਂ ਮੌਤਾਂ ਹੋਈਆਂ ਨੇ। ਸ੍ਰੀ ਮਾਤਾ ਵੈਸ਼ਨੋ ਦੇਵੀ ਅਸਥਾਪਨ ਬੋਰਡ ਦੀ ਰਾਸ਼ਟਰੀ ਜਲ ਪੁਰਸਕਾਰ 2019 ਚ ਪਹਿਲੀ ਥਾਂ ਹਾਸਲ ਹੋਈ ਹੈ। ਇਹ ਨਾਮ ਕੇਂਦਰੀ ਜਲ ਸ਼ਕਤੀ ਮਹਿਕਮੇ ਆਸਿਆ ਤੀਰਥਾਨ ਬੋਰਡ ਦੀ ਜਲ ਸੰਰਕਸ਼ਣ ਤੇ ਪਾਣੀ ਦੇ ਮੁਨਾਸਬ ਇਸਤੇਮਾਲ ਲਈ ਸ੍ਰੇਸ਼ਟ ਸੰਸਥਾਨ ਰਿਹਾਇਸ਼ੀ ਕਲਿਆਣ ਐਸੋਸੀਏਸ਼ਨ ਪਰਿਸਰ ਦੇ ਸਫਲ ਸਹਿਯੋਗ ਲਈ ਧਾਰਮਿਕ ਸਥਾਨ ਦੇ ਵਰਗ ਚ ਦਿੱਤਾ ਗਿਆ ਹੈ। ਇਨਾਮ ਸਮਾਰੋਹ ਦਾ ਵਰਚੁਅਲ ਆਯੋਜਨ ਨਵੀਂ ਦਿੱਲੀ ਚ ਇਸ ਮਹੀਨੇ ਦੀ 11 ਤੇ 12 ਤਰੀਕ ਨੂੰ ਕੀਤਾ ਗਿਆ, ਜਿੱਥੇ ਉਪ ਰਾਸ਼ਟਰਪਤੀ ਐਮ ਵੈਂਕਈਆ ਨਾਇਡੂ ਔਰ ਮੁੱਖ ਪ੍ਰਾਹੁਣੇ ਹੈ। ਉਹ ਇਨਾਮ ਕੇਂਦਰੀ ਜਲ ਸ਼ਕਤੀ ਮਹਿਕਮੇ ਦੇ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਹੋਰੇ ਤਕਸੀਮ ਕੀਤੇ। ਮਾਤਾ ਵੈਸ਼ਨੋ ਦੇਵੀ ਅਸਥਾਪਨ ਬੋਰਡ ਦੇ ਮੁੱਖ ਕਾਰਜਕਾਰੀ ਅਧਿਕਾਰੀ ਹੋਰੇ ਜਿਹਨੇ ਇਹ ਇਨਾਮ ਆਨਲਾਈਨ ਹਾਸਲ ਕੀਤਾ, ਜਲ ਸੰਰਕਸ਼ਣ ਲਈ ਬੋਰਡ ਦੇ ਜਥੇ ਦੀ ਮਾਨਤਾ ਲਈ ਜਲ ਸ਼ਕਤੀ ਮੰਤਰਾਲੇ ਦਾ ਧੰਨਵਾਦ ਕੀਤਾ ਹੈ। ਜ਼ਿਲ੍ਹਾ ਉਧਮਪੁਰ ਦੀ ਕੱਲ ਉਪ ਰਾਸ਼ਟਰਪਤੀ ਐਮ ਵੈਂਕਈਆ ਨਾਇਡੂ ਹੋਰੇ ਵਰਚੁਅਲ ਮੋਡ ਚ ਭਾਰਤ ਸਰਕਾਰ ਦੇ ਜਲ ਸ਼ਕਤੀ ਮੰਤਰਾਲੇ ਦੇ ਭਾਰਤ ਰਿਸੋਰਸਿਸ ਵਾਟਰ ਡਿਵੈਲਪਮੈਂਟ ਗੰਗਾ ਰਿਜੂਵਨੇਸ਼ਨ ਮਹਿਕਮੇ ਪਾਸੇ ਆਯੋਜਿਤ ਨੈਸ਼ਨਲ ਵਾਟਰ ਅਵਾਰਡ ਸਮਾਰੋਹ ਚ ਜੀਵਿਕਾ ਪਰਿਯੋਜਨਾ ਤਹਿਤ ਪਾਣੀ ਦੇ ਸੰਰਕਸ਼ਣ ਕੀਤਾ ਰਾਸ਼ਟਰੀ ਪੁਰਸਕਾਰ ਦਿੱਤਾ ਗਿਆ। ਇਸ ਪਰਿਯੋਜਨਾ ਦਾ ਵਿਚਾਰ ਜ਼ਿਲ੍ਹਾ ਵਿਕਾਸ ਕਮਿਸ਼ਨਰ ਡਾਕਟਰ ਪੀਯੂ ਸਿੰਗਲਾ ਦੇ ਪਾਸੇ ਦਿੱਤਾ ਗਿਆ। ਇਸ ਪਰਿਯੋਜਨਾ ਚ ਦੱਸਿਆ ਗਿਆ ਜੇ ਅਸ ਕਿਵੇਂ ਵਿਕਾਸ ਕੇ ਲਗਾਤਾਰ ਚੱਲਣ ਵਾਲੀ ਪਰਿਸਥਿਤੀ ਮੁਤਾਬਕ ਪਾਣੀ ਦਾ ਸੰਰਕਸ਼ਣ ਬਾਰੇ ਆਂਕੜਾ ਬਤਾਈ ਸਕਦੇ ਹਾਂ ਤੇ ਛੋਟੇ ਕਿਸਾਨੇ ਦੀ ਆਜੀਵਿਕਾ ਚ ਮਦਦਗਾਰ ਹੋ ਸਕਦੇ ਹਾਂ। ਸੰਰਕਸ਼ਣ ਕਰਤੇ ਹੋਏ ਦੇਖਤੇ ਹੋਏ ਪਾਣੀ ਕੋ ਸਟੋਰ ਕਰਨੇ ਕੇ ਲੀਏ ਇੱਕ ਪੂਰੀ ਸਕੀਮ ਬਣਾਈ ਗਈ। ਇਹ ਕਲਸਟਰ ਮਾਡਲ ਪੇ ਸਕੀਮ ਹੈ ਜਿਸ ਮੇ ਫਾਰਮਿੰਗ ਕਮਿਊਨਿਟੀ ਕੋ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ ਪ੍ਰਮੋਟ ਕਰਨੇ ਕੇ ਲੀਏ ਕਲਸਟਰ ਮਾਡਲ ਪੇ ਫਾਰਮਿੰਗ ਕੋ ਕਿਸਾਨੋ ਕੋ ਕਈ ਚੀਜ਼ੇ ਦੇਤੇ ਹੈ ਜੈਸੇ ਵਾਟਰ ਹਾਰਵੈਸਟਿੰਗ ਸਟਰਕਚਰ ਹੋ ਗਿਆ, ਡ੍ਰਿਪ ਇਰੀਗੇਸ਼ਨ, ਵਰਮੀ ਕੰਪੋਸਟ, ਪੋਲੀ ਹਾਊਸ, ਇਨ ਸਭੀ ਕੇ ਮਾਧਿਅਮ ਸੇ ਇੱਕ ਇੰਟੀਗ੍ਰੇਟਿਡ ਸਿਸਟਮ।
लेफ्टिनेंट गवर्नर के सलाहकार अजय भाई पटनायक ने उच्च शताब्दी महकमे पर जोर पाया है जो नौजवान की मियारी के मुनासिब विषय की शिक्षा हासिल करवा ताकि उनके रोजगार की यकीनी बनाया जा सके ते शैक्षिक श्रेष्ठता ते खोज का माहौल भी बन सके। सलाहकारों ने एक गल आज जम्मू च उच्च शिक्षा महकमे की कारकर्दगी का जायजा लेते हुए सैक्रेटरीट चलवाई गई एक बैठक की प्रधानता करते हुए आखी बैठक च महकमे के कमिश्नर सैक्रेटरी तलत परवेज रोहिला जम्मू कश्मीर कॉलेज के डायरेक्टर मीरजादा मोहम्मद यासीन महकमे के होर दुए संबंधित अधिकारी भी शामिल हुए। सलाहकारों ने अधिकारियों की आख्या जो नवे कायम किए गए डिग्री कॉलेज एक मुनासिब कार्य योजना तैयार करन ताकि विद्यार्थियों की मांग के मुनासिब विषय की पढ़ाई शुरू की जा सके। इस मौके पर सलाहकारों ने भी केंद्र सरकार के राष्ट्रीय उच्चतर शिक्षा अभियान के बारे में जानकारी हासिल करवाई गई जिसके तहत जम्मू कश्मीर के कॉलेज और यूनिवर्सिटी की शिक्षा का मियार बढ़ाने के लिए 300 करोड़ रुपए खर्च किए जा चुके हैं। लेफ्टिनेंट गवर्नर के सलाहकार बशीर अहमद खान ने आज जम्मू श्रीनगर जरनैली सड़क उपर आने के सियाले दौरान पस्सियां पौने के होर दुए आपातकालीन स्थिति कारण रस्ते च फसी जा रहे गरीब मुसाफिरों की सहूलत लई प्रशासन आसिया कीते जा करदे प्रबंधे का जायजा लिया। उन्हें अपने रामबन जिले के व्यापक दौरे दौरान रस्ते च फसी जा रहे मुसाफिर की राहत लई प्रशासन आसिया बनाए गए राहत या आश्रम केन्द्र का भी मुआयना किया। इस मौके रामबन के डिप्टी कमिश्नर के अलावा जिले के SSP के होर दुए महकमे के सीनियर अधिकारी भी सलाहकारों के कन्ने हैं। सलाहकारों ने इस दौरान जिला प्रशासन को राहत केंद्र ने किए गए राशन बिजली पानी सप्लाई के सार्वजनिक सहूलतें के प्रबंधे बारे व्यापक जानकारी भी हासिल की। पंचायतें की मजबूत बनाने की दिशा से एक और महत्व ली गई पुष्टि हुई। ग्रामीण विकास के पंचायती राज महकमे के पंचायती सतह के पंजे कमे कन्ने संबंधित कमेटी का गठन किया गया है। पंचायतों के बख महकमे विकार सही संपर्क बनोगे इन्हें कमेटियों के कुदरती संस्थान के प्रबंधन मानव संसाधन रोजगार पैदा करने पैसे के कमे आई कमेटियां बनाई गई। ग्रामीण विकास के पंचायती राज महकमे सचिव शिखर लंबा और दसिया जी कमेटियां सिर्फ पंचायतें की मजबूत नहीं कर सकवा सरपंच पंचे बख महकमे के एहलकार विकार बार बार गलत करिए यकीनी बनागन जिसे बख सरकारी स्कीमें बारे पंचायतें थोड़ी मती जानकारी पूछी सकोग। जिला रजौरी च करवाए जाने वाले जिला विकास काउंसिल के चुनाव लिए महिलाएं च बड़ा मता उत्साह बनता है। उन्हें चुनाव च महिलाएं लिए 33% सीटा आरक्षित रखी गई है। निका उच्च शिक्षा से तकनीकी शिक्षा हासिल महिला भी इन्हें चुनाव च हिस्सा ला कर दिया। इन्हें महिलाएं दूरदर्शन समाचार में गल करते हुए सरकार का इस गल धन्यवाद किया है जो महिलाएं की चुनाव च 33% हिस्सेदारी दी जा करती है। एडमिनिस्ट्रेशन इलेक्शन को आगे आने की हिम्मत दे रही है तो आप मेरे सबसे लगी सभी लोग भी थोड़ा सा सहयोग करें। आशीर्वाद डोडा जिले च आउट जिला विकास काउंसिल ने चुनाव लिए नियुक्त किए गए नोडल अधिकारी जिले के एडिशनल डिप्टी कमिश्नर होने वक्त सियासी पार्टी के नुमाइंदे अज एक बैठक लवाई। इस दौरान सियासी नेताएं की चुनाव की पूरी प्रक्रिया के नियम कायदे की जानकारी दी गई। सियासी नुमाइंदे की इन्हें चुनाए गए आजादाना निरपक्ष ते सुचारू ढंग नाल संपन्न करवाने लई के सुझाव भी पेश किए गए। कौमे की काश्त च रोजगार देने की बड़ी मती समर्थ है। कठुआ जिले के एक बेरोजगार नौजवान कुलदीप सिंह ने इस काश्त के अपनाया है। हूं अपना एक लौका जिन्हें कारोबारी यूनिट कायम कर लेता है। उन्हें रायबाई महकमे को तकनीकी जानकारी हासिल हुई अपने यूनिट च हूं उसी रोजाना तकरीबन 70-80 किलो कुमे की पैदावार हासिल हुआ करती है। खरी मती आमदन हासिल हुआ करती है। जिले च इसलिए तकरीबन 150 नौजवान किसान कुमे की काश्त करा करते हैं। कठुआ के मुख्य कृषि अधिकारी के मुताबिक 200 किसान कुमे की काश्त के अपनाने लिए तैयार बैठे हैं। अज धन तेरस का पर्व है जिसे डोगरी च धन त्रेस भी आखते हैं। इस ध्याड़े संजल है जमराज के भगवान धनवंतरी हुंदे कन्ने गै भगवान गणेश देवी भी लक्ष्मी दे देवता कुबेर की पूजा अर्चना की जाती है। इस ध्याड़े घर लिए कोई भांडा खरीदना शुभ मनिया जाता है। हूं पिछले किसी दहाके जमा लोग गहने बंदे भी अज के ध्याड़े खरीदना शुभ समझते हैं। जम्मू के बाजार च इस ध्याड़े बड़ी गहमा गहमी दिखने की लभा करती है।
जितने उन सब मौसम संबंधी जानकारी मौसम विभाग की सूचना पिछले 24 घंटे पर राज्य में सबसे कम तापमान 27.3 डिग्री सेल्सियस थे घटो घट तापमान 11.3 डिग्री सेल्सियस रिकॉर्ड किया गया इन्हें करने में डोगरी खबरें नई बुलेटिन समाप्त हुआ दिवस आजाद नमस्कार